बीबी जी तुसी नोट्स का जवाब तो दे दिता है। कल दा सारा दिन नोट्स का जवाब ही है। चैनलों पर दिता या लिखती भी भेजा कोई? उन्होंने लिखा ही है भावें चैनल पर दियो भावें टीवी पर भावें लिखती दियो वो जवाब थोड़ा समझा जाऊगा। तुसी टीवी पर दिता है कि लिखती? बस चैनल उत्ते चैनल पर लिखती नहीं हाले भेजा बच्चे है ही कुछ नहीं की लिखा नहीं पर तुहानूं जिहड़े 48 घंटे दिते आ जे ओह 48 घंटे निकल गए फिर देखो जी जदों उन्होंने किया होया भावें चैनल पर दे दो भावें लिखती दे दो तो जो सारे चैनल पर कल मेरे ख्याल घट्टो घट 40-50 चैनल पर मेरी गल गई है सुनी तो उन्होंने भी होगी नहीं पर जिहड़ा तुहानूं नोट्स आया उहदे विच उन्होंने यही किया सी भावें चैनलों पर दो भावें लिखती दो। हाँ जी हाँ जी किसी पर उहदे विच भी लिखा होया वैसे भी जी मैं समझदी है कि हुण तो कोई फायदा ही नहीं गल करन दा जदों उन्होंने मन ही बना लिया जो उन्होंने मन के उत्ते कारी कर गई है गल के बीबी जगीर कौर नूं बिना वजह तो बिना किसी कारण तो बिना किसी गलती तो बिना किसी नैगेटिव एक्टिविटी तो मतलब श्रोमणी अकाली दल के खिलाफ कोई गलत गतिविधि जी मैं की हो एंटी तो जे उन्होंने सारिया गलों तू ना देखते हुए उन्होंने मेरे ते एडा वड्डा जो एक्शन किया मैं समझती हाँ कि कोई फायदा ही नहीं जी बस नहीं मैं इस करके पूछ रहा देखो तुसी एक अजिही पार्टी दे विच हैगी हो जिहड़ी पार्टी हमेशा ये दावा करती है कि साडी पार्टी च डेमोक्रेसी है या असी डेमोक्रेसी च विश्वास रखते हैं असी जमहूरीयत च विश्वास रखते हैं और तुसी जिहड़ा जवाब दिता होएगा चैनलों पर जवाब जो जवाब दिता तुसी उहदे तुसी कहा कि मैं जमहूरीयत के खिलाफ कुछ नहीं किया। मिसाल के तौर पर जे वो तुहाडे नोट्स तो बाद जे तुसी जवाब नहीं देंदे 48 घंटे जे तुहाडे ते अनुशासनी कार्रवाई करके तुहानूं पार्टी तो बाहर कर दिता जाता फिर की करोगे? देखो कोई जरूरी नहीं है कि श्रोमणी अकाली दल वालों ही उत्थे कैंडिडेट ऐलान किया जाए जी क्योंकि एक सियासी साडी पार्टी है राजनीतिक पार्टी है ये तो तां होवे कि जे कोई MLA दा फॉर्मली ऐलान होवे ते दूसरा उस हल्के दे विच आजाद कोई खड़ा होकर चोन लड़े जी MP दा ऐलान होवे ते आजाद MP खड़ा होकर चोन लड़े जी जां कोई चोन हो रही होवे ते उहदे एंटी असी गतिविधि करिए यह सियासी विंग जिथे तक धार्मिक विंग है श्रोमणी गुरुद्वारा प्रबंधक कमेटी का उहदे विच जिहड़ी साडा कॉन्स्टिट्यूशनली हक है कि कोई भी मैंबर जिहड़ा चुन के जांदा है वह उत्थे मौके ते भी आवाज़ उहदी कोई ना पेश कर सकदा जी अगे भी इस तरह ही होंदा है कदी ऐलान नहीं होया अगे वो मैं ही तो कहा कि तुहानूं दो तीन कैंडीडेट ऐलान कैंडीडेट नूं कहना चाहिए कि डेमोक्रेटिक वे दे नाल पहला अपना ऐलान करो जिहड़ा चोण लड़नी है तो तुसीं कह दो कि जमीर की आवाज़ ते वोट पाओ तुसीं एक ते स्टिक क्यों हुंदे हो जे दो तीन आंदे है तुसीं एक ते स्टिक ना होवो जे तुसीं होना भी चाहते तो अंदर खाते कर लो जे तुहाडे मन च है भी असीं इस बंदे नूं जिताना चाहते चलो देखो कई बार इस तरह होंदी है कि बाहरी संगतां दीआं गल्लां सुन के विचार बनती है कि श्रोमणी गुरुद्वारा प्रबंधक कमेटी नूं असीं किस तरह स्टेबिलिटी लैनी है। इस वेले दुनिया च वसदे प्रमुख शख्सियतां सिख संगतां लगता कि थोड़ा थोड़ा विश्वास जिहड़ा उन्हां दा साडे सिस्टम विचों वच खुस गया उहदी बहाली वास्ते मैं गल कीती सी क्योंकि मेरी भी चिंता जे बादल साहब दे परिवार की चिंता बाकी लीडरां की चिंता तो मैं भी उन्नी भागीवाल है कि इन्हां सारियां दी जो नुकसान होया तो असीं विच्चे ही हाँ मैं भी विच्चे ही सी मैं ये नहीं कहिंदी कि मैं बाहर हाँ तो जे हुण इह गल सोचण लग पईए सारे जाणे कि मैं कितों फीडबैक लिया मैं दूजा किसी पासे फीडबैक लवे असीं एक कमेटी बनाई सी झूंदा कमेटी जिहनूं साडे झूंदा साहब सबका MLA है चेयरमैन सी उन्हों अगे सारे हसते कहते बड़ा झूंदा कमेटी मशहूर हो गई जे असीं बनाई सारे पंजाब च उन्हां फीडबैक ले फीडबैक विच जो गल्लां आईयां सी उत्थे डिस्कस कीतियां गईयां हुण उह गल्लां दे विच जिहड़ियां गल्लां पहला ही पॉइंट जिहड़ा श्रोमणी गुरुद्वारा प्रबंधक कमेटी संबंधित सी कि सियासत उहदे उत्ते हावी ना करो ठीक है लोकां दे वड्डे इलजाम है कि तुहाडी इंटरफेरेंस बहुत है जिहड़ी मतलब उन्हां दी लोकां दी आवाज़ नहीं दित्ती ਇਹ ਨਹੀਂ ਕਿ ਝੁੰਦਾ ਕਹਿ ਰਿਹਾ ਸੀ ਲੋਕ ਕਹਿ ਰਹੇ ਸੀ ਉਹਨਾਂ ਨੇ ਲੋਕਾਂ ਦੀ ਆਵਾਜ਼ ਸਾਡੇ ਕੋਲ ਪਹੁੰਚਾਈ ਠੀਕ ਹੈ
ਉਹੀ ਆਵਾਜ਼ ਨੂੰ ਚੈੱਕ ਕਰਨ ਵਾਸਤੇ ਅਸੀਂ ਜਦੋਂ ਇਲਾਕੇ 'ਚ ਘੁੰਮਦੇ ਹਾਂ ਜਾਂ ਪੰਜਾਬ 'ਚ ਘੁੰਮਦੇ ਹਾਂ, ਹਰਿਆਣੇ 'ਚ ਘੁੰਮਦੇ ਹਾਂ, ਕਿਤੇ ਵੀ ਘੁੰਮਦੇ ਹਾਂ ਦੇਸ਼ 'ਚ, ਜਾਂ ਕਿਤੇ ਲੋਕਾਂ ਕੋਲ ਫੀਡਬੈਕ ਲੈਂਦੇ ਹਾਂ ਤਾਂ ਲੋਕ ਵੀ ਇਹ ਗੱਲਾਂ ਕਹਿੰਦੇ ਆ। ਉਹਦੇ ਵਾਸਤੇ ਮੈਂ ਜਦੋਂ ਇਹ ਚੋਣ ਆਈ ਹੈ, ਹੁਣ ਮੇਰੀ ਵੀ ਚਿੰਤਾ ਸੀ, ਮੈਂ ਵੀ ਮਤਲਬ ਪ੍ਰਧਾਨ ਸਾਹਿਬ ਨੂੰ ਕਿਹਾ ਕਿ ਸਾਨੂੰ ਥੋੜ੍ਹਾ ਜਿਹਾ ਉੱਥੇ ਵੀ ਸਿਸਟਮ ਜਿਹੜਾ ਉਹ ਚੇਂਜ ਕਰਨਾ ਚਾਹੀਦਾ ਤਾਂ ਜੋ ਲੋਕਾਂ ਦਾ ਵਿਸ਼ਵਾਸ ਥੋੜ੍ਹਾ ਬਹੁਤਾ ਬਣਨ ਲੱਗ ਜਾਏ। ਇੱਕ ਸਟੈਪ ਬਾਈ ਸਟੈਪ ਆਪਾਂ ਕਰਾਂਗੇ, ਇੱਕਦਮ ਤਾਂ ਆਪਾਂ ਠੀਕ ਨਹੀਂ ਕਰ ਸਕਦੇ। ਬਿਲਕੁਲ, ਪਹਿਲਾ ਸਟੈਪ ਜਿਹੜਾ ਹੁਣ ਸਾਡਾ ਚੋਣ ਦਾ ਆਉਣਾ, ਇਹਦੇ ਵਿੱਚ ਉਹ ਸਟੈਪ ਜਿਹੜਾ ਆਪਾਂ ਜਿਹੜੇ ਲੋਕਾਂ ਦੇ ਮਨਾਂ 'ਚ ਵਸੀ ਹੋਈ ਗੱਲ ਹੈ ਉਹਨੂੰ ਪਾਰਦਰਸ਼ੀ ਕਿੱਦਾਂ ਕਰ ਸਕਦੇ ਹਾਂ। ਮੈਂ ਸਮਝਦੀ ਹਾਂ ਕਿ ਆਪਾਂ ਸਿਸਟਮ 'ਚ ਰਹਿ ਕੇ ਕੰਮ ਕਰਦੇ ਸੀ, ਮੀਟਿੰਗਾਂ ਕਰਦੇ ਸੀ ਮੈਂਬਰਾਂ ਦੀਆਂ, ਪਾਰਟੀ ਦੀ ਲੀਡ ਕਰਦੇ ਸੀਗੇ, ਫਿਰ ਅਧਿਕਾਰ ਅਸੀਂ ਪ੍ਰਧਾਨ ਸਾਹਿਬ ਨੂੰ ਆਪ ਹੀ ਦਿੰਦੇ ਸੀ। ਇਹ ਕੋਈ ਝੂਠ ਨਹੀਂ ਹੈ, ਮੈਂ ਜੋ ਕਹਿ ਰਹੀ ਹਾਂ ਬਿਲਕੁਲ ਸੱਚ ਹੈ। ਮੈਂ ਉਹਨੂੰ ਕਿਹਾ ਕਿ ਲੋਕ ਆਮ ਤੌਰ 'ਤੇ ਉੱਤੇ ਇਹ ਸਾਡੀ ਜੋ ਚੋਣ ਹੁੰਦੀ ਹੈ ਤਾਂ ਉਹ ਚਰਚਾ ਕਰਨ ਲੱਗ ਪੈਂਦੇ ਆ ਜੀ ਕਿ ਪ੍ਰਧਾਨ ਤਾਂ ਜੇਬ 'ਚੋਂ ਨਿਕਲਣਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ 'ਚੋਂ, ਇਹ ਤਾਂ ਕਠਪੁਤਲੀ ਜਿਹੜਾ ਹੋਏਗਾ ਉਹਨੂੰ ਬਣਾ ਦੇਣਗੇ, ਇਹ ਜਿਹੜਾ ਇਹਨਾਂ ਦੇ ਇਸ਼ਾਰੇ 'ਤੇ ਨੱਚੇਗਾ ਉਹਨੂੰ ਬਣਾ ਦੇਣਗੇ। ਮਤਲਬ ਇਹ ਗੱਲਾਂ ਸਾਨੂੰ ਸੁਣਨੀਆਂ, ਜਿਹੜੀ ਆਮ ਚਰਚਾ ਸੀ। ਬਿਲਕੁਲ, ਮੈਂ ਇਸ ਕਰਕੇ ਉਹਨਾਂ ਨੂੰ ਕਿਹਾ ਕਿ ਪ੍ਰਧਾਨ ਸਾਹਿਬ ਤੁਸੀਂ ਇਹ ਕਲੰਕ ਲਾਉਣਾ ਚਾਹੁੰਦੇ ਸੀ? ਮੈਂ ਬਿਲਕੁਲ, ਮੈਂ ਕਿਹਾ ਮੇਰੇ 'ਤੇ ਵੀ ਇਹ ਗੱਲ, ਮੈਂ ਵੀ 4 ਵਜੇ ਜੋ ਬਣਦੀ ਹੈ ਅਕਾਲੀ ਦਲ ਦਾ ਕਲੰਕ ਧੋਣਾ ਚਾਹੁੰਦੇ ਸੀ ਜਾਂ ਬਾਦਲਾਂ ਦਾ? ਮੇਰਾ ਮਤਲਬ ਸਟੈਪ ਬਾਈ ਸਟੈਪ ਆਪਾਂ ਇੱਕ ਇੱਕ ਕਰਕੇ ਠੀਕ ਕਰੀਏ ਤਾਂ ਜੋ ਜੇ ਅੱਜ ਜਨਰਲ ਇਲੈਕਸ਼ਨ ਆ ਜਾਏ ਤਾਂ ਆਪਾਂ ਉਹਨੂੰ ਕਿੱਦਾਂ ਠੀਕ ਕਰ ਸਕਦੇ ਹਾਂ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਜਿੱਤ ਕੇ ਉੱਥੇ ਜਾਣ। ਤੁਹਾਡੀ ਮਨਸ਼ਾ ਠੀਕ ਸੀ ਪਰ ਉਹਨਾਂ ਨੇ ਜੇ ਤੁਹਾਨੂੰ ਨੈਗੇਟਿਵ ਸਮਝਿਆ, ਤੁਹਾਨੂੰ ਜੇ ਮੁਅੱਤਲ ਕਰਤਾ ਪਾਰਟੀ 'ਚੋਂ, ਤਾਂ ਇਸ ਤੋਂ ਬਾਅਦ ਜਦੋਂ ਅਨੁਸ਼ਾਸਨੀ ਕਮੇਟੀ ਨੇ ਤੁਹਾਨੂੰ ਨੋਟਿਸ ਭੇਜਿਆ 48 ਘੰਟੇ ਤੁਹਾਡੇ ਤੋਂ ਜਵਾਬ ਮੰਗਿਆ ਕਿ 48 ਘੰਟੇ ਦੇ ਅੰਦਰ ਤਾਂ ਜਵਾਬ ਦਿਓ, ਪਾਰਟੀ ਦੇ ਉਹਨਾਂ ਨੂੰ ਲਿਖਤੀ ਜਵਾਬ ਨਹੀਂ ਦਿੱਤਾ। ਦੇਖੋ ਜੀ, ਪਾਰਟੀ ਦੇ ਪਹਿਲਾਂ ਹੀ ਭੰਗ ਹੈ, ਨਹੀਂ ਢਾਂਚਾ ਪਹਿਲਾਂ ਭੰਗ ਹੈ, ਪਹਿਲਾਂ ਸੁਣ ਲਓ। ਬਿਲਕੁਲ, ਕੋਈ ਕੋਰ ਕਮੇਟੀ ਨਹੀਂ ਉੱਥੇ। ਹਾਂ ਠੀਕ ਹੈ, ਸਨਮਾਨ ਵਜੋਂ ਉਹਨਾਂ ਨੇ ਸੀਨੀਅਰ ਲੀਡਰਸ ਨੂੰ ਬੁਲਾਇਆ। ਮੰਨ ਲਓ ਕਿ ਸੁਖਬੀਰ ਸਿੰਘ ਬਾਦਲ ਨੇ ਤੁਹਾਨੂੰ ਮੁਅੱਤਲ ਕਰਤਾ ਪ੍ਰਧਾਨ ਦੇ ਨਾਤੇ, ਅਤੇ ਜੇ ਕੱਲ੍ਹ ਨੂੰ ਸੁਖਬੀਰ ਸਿੰਘ ਬਾਦਲ ਤੁਹਾਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਉਂਦੇ ਆ, ਤੁਸੀਂ ਪਾਰਟੀ ਨਾਲ ਲੜੋਗੇ ਜਾਂ ਤੁਸੀਂ? ਦੇਖੋ, ਉਹ ਜੋ ਮਰਜ਼ੀ ਦਿਖਾਈ ਜਾਣ, ਸ਼੍ਰੋਮਣੀ ਅਕਾਲੀ ਦਲ ਮੇਰੇ ਦਿਲ 'ਚੋਂ ਕੋਈ ਨਹੀਂ ਕੱਢ ਸਕਦਾ। ਇਹੀ ਹੈ ਨਾ ਕਿ ਮੈਨੂੰ ਉੱਥੇ ਨੁਮਾਇੰਦਗੀਆਂ ਨਹੀਂ ਦੇਣਗੇ, ਮੈਨੂੰ ਅਹੁਦੇ ਨਹੀਂ ਦੇਣਗੇ, ਮੈਨੂੰ ਕੋਈ ਪੋਜੀਸ਼ਨ ਨਹੀਂ ਦੇਣਗੇ। ਇਹੀ ਕਿਸ ਗੱਲ 'ਤੇ ਅੜੇ ਹੋਏ ਉਹਨਾਂ ਨਾਲ? ਨਹੀਂ, ਮੈਂ ਇਸ ਲਈ ਅੜੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਹਰ ਘਰ ਵਿੱਚ ਹੈ, ਪੰਜਾਬ ਦਾ ਨਹੀਂ, ਹਿੰਦੁਸਤਾਨ ਦੇ ਨਹੀਂ, ਸਾਰੇ ਦੇਸ਼ ਵਿੱਚ ਜਿਹੜੇ ਲੋਕ ਬੈਠੇ ਉਹਦੀ ਚਿੰਤਾ ਕਿ ਸ਼੍ਰੋਮਣੀ ਅਕਾਲੀ ਦਲ ਜਿਉਂਦਾ ਰਹਿਣਾ ਚਾਹੀਦਾ। ਇਹ ਠੀਕ ਹੈ। ਤੁਸੀਂ ਜੇ ਅੜੇ ਹੋਏ ਹੋ, ਜੇ ਤੁਹਾਨੂੰ ਤੁਹਾਡੇ 'ਤੇ ਅਨੁਸ਼ਾਸਨੀ ਕਾਰਵਾਈ ਕੀਤੀ ਗਈ ਹੈ, ਤੁਸੀਂ ਚੋਣ ਲੜਨਾ ਚਾਹੁੰਦੇ ਹੋ? ਨਹੀਂ, ਮੈਂ ਤਾਂ ਇਸ ਕਰਕੇ ਹੈ ਕਿ ਮੇਰੇ ਨਾਲ ਗੈਰ ਕਾਨੂੰਨੀ ਕਿਉਂ ਕਰ ਰਹੇ ਹੈ? ਨਹੀਂ, ਤੁਸੀਂ ਚੋਣ ਲੜਨਾ ਚਾਹੁੰਦੇ ਹੋ ਨਾ, ਇਸ ਕਰਕੇ ਮੈਨੂੰ ਚੋਣ ਲੜਨ ਦੀ ਨਹੀਂ ਸੀ ਮਤਲਬ। ਮੈਂ ਕਹਿੰਦੀ ਸੀ ਕੋਈ ਵੀ ਮੈਂਬਰ ਜਿਹੜਾ ਲੜਨਾ ਚਾਹੁੰਦਾ, ਮੈਂ ਵੀ ਇੱਛਾ ਜ਼ਾਹਰ ਕਰਤੀ ਕਿ ਮੈਂ ਵੀ ਵਿੱਚ ਸੇਵਾ ਨਿਭਾ ਸਕਾਂ, ਮੈਂ ਆਪਣੀ ਤਜਰਬੇ ਦੇ ਨਾਲ, ਮੇਰੇ ਕੁਝ ਜ਼ਿਹਨ 'ਚ ਕੁਝ ਐਸੇ ਕਾਰਜ ਹੈ, ਉਹ ਮੇਰੇ ਨਹੀਂ ਹੈ, ਉਹ ਪੰਥ ਦੇ ਕਾਰਜ ਹੈ, ਅਤੇ ਜੇ ਮੈਂ ਉੱਥੇ ਕਰ ਸਕਾਂ ਤਾਂ ਮੇਰੇ ਧੰਨ ਪਾਕ ਹੋਣਗੇ। ਨਹੀਂ, ਹੁਣ ਤਾਂ ਤੁਸੀਂ ਤੋਰ ਹੀ ਪਏ ਹੋ, ਹੁਣ ਤਾਂ ਤੁਸੀਂ ਲੜ ਰਹੇ ਹੋ ਜੀ। ਦੇਖੋ, ਉਹਨਾਂ ਨੇ ਤੋੜ ਦਿੱਤਾ ਮੈਨੂੰ, ਹੁਣ ਲੜਾਈ 'ਚ ਤੁਸੀਂ ਪੈ ਗਏ। ਨਹੀਂ, ਉਹਨਾਂ ਨੇ ਆਪ ਹੀ ਤੋੜਤਾ, ਪਾਤਾ ਉਹਨਾਂ ਨੇ ਪਾਤਾ। ਅਤੇ ਜੇ ਹੁਣ ਮੰਨ ਲਓ ਕੱਲ੍ਹ ਨੂੰ ਸੁਖਬੀਰ ਸਿੰਘ ਬਾਦਲ ਜਿਹੜੇ ਥਾਂ 'ਤੇ ਅਸੀਂ ਆਏ ਹੋਏ ਹਾਂ ਤੁਹਾਡੇ ਕੋਲ, ਇਸ ਥਾਂ 'ਤੇ ਜੇ ਸੁਖਬੀਰ ਸਿੰਘ ਬਾਦਲ ਤੁਹਾਡੇ ਨਿਵਾਸ ਥਾਂ 'ਤੇ ਆ ਜਾਂਦੇ ਆ, ਇਸ ਡੇਰੇ 'ਤੇ ਆ ਜਾਂਦੇ? ਦੇਖੋ, ਸਤਿਕਾਰ ਹੈ ਮੇਰਾ, ਫਿਰ ਤੁਸੀਂ, ਮੈਂ ਸ਼ਿਸ਼ਟਾਚਾਰ ਹੈ ਸਾਡਾ, ਸਤਿਕਾਰ ਵਜੋਂ ਕੋਈ ਵੀ ਆਵੇ ਮੇਰਾ ਫਰਜ਼ ਬਣਦਾ ਜੀ ਐਂ ਕਹਿਣਾ। ਪਰ ਜੇ ਕੋਈ ਇਹ ਕਵੇ ਕਿ ਤੁਸੀਂ ਹੁਣ ਉਹਦੇ ਜਿਹੜੀ ਗੱਲ ਕੀਤੀ ਹੈ ਵੀ ਨਾ ਕਰੋ, ਤੇ ਮੈਂ ਇਹ ਸਮਝਦੀ ਵੀ ਬਚਨ ਕਰੇ ਖਿਸਕ ਜਾਏ ਸੋਨਾ ਕੱਚਾ। ਵਾਹ ਵਾਹ, ਤੇ ਯਾਨੀ ਤੁਸੀਂ ਆਪਣੇ ਮਕਸਦ ਤੋਂ ਪਿੱਛੇ? ਮੈਂ ਆਪਣਾ ਮਕਸਦ ਜਿਹੜਾ ਧਾਰ ਲੈਣੀ ਹੁੰਦੀ ਹੈ ਉਹ ਕਰਦੀ ਹਾਂ, ਤੇ ਮੈਂ ਆਪਣੇ ਮੈਂਬਰਾਂ ਨੂੰ ਵੀ ਬੇਨਤੀ ਕਰਾਂਗੀ ਕਿ ਮੈਂਬਰ ਸਾਹਿਬਾਨ ਬਹੁਤ ਵੱਡੀ ਉਸ ਸੰਸਥਾ ਦੇ ਟਰਸਟੀ ਨੇ ਜਿਨ੍ਹਾਂ ਨੂੰ ਸੰਗਤਾਂ ਨੇ ਚੁਣ ਕੇ ਭੇਜਿਆ ਹੁੰਦਾ, ਵੱਡਾ ਮਾਨ ਸਨਮਾਨ ਲੈ ਕੇ ਉੱਥੇ ਬੈਠਦੇ ਆ। ਔਰ ਇਸ ਗੱਲ 'ਚ ਵੀ ਮੈਨੂੰ ਫਖਰ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਮੈਂਬਰ ਹੁੰਦਾ ਜੀ, ਉਹਦਾ ਸਿਰਫ ਮਾਣ ਸਨਮਾਨ ਸੰਸਾਰ ਵਿੱਚ ਹੁੰਦਾ ਜੀ। ਉਹ 170 ਵਿੱਚੋਂ 185 ਵਿੱਚੋਂ ਸਾਰੇ ਵਰਲਡ ਦੇ ਸਿੱਖਾਂ ਦੀ ਨੁਮਾਇੰਦਗੀ ਕਰਦਾ, ਸਿਰਫ 185 ਮੈਂਬਰ। ਬਿਲਕੁਲ ਠੀਕ ਹੈ ਜੀ। ਤੇ ਐਡੀ ਵੱਡੀ ਉਹਨਾਂ ਕੋਲ ਉਹ ਸੰਸਥਾ ਦੀ ਜ਼ਿੰਮੇਵਾਰੀ ਹੁੰਦੀ ਹੈ ਜੀ ਕਿ ਉਹਨਾਂ ਨੂੰ ਬੜਾ ਨਿਸ਼ਕਾਮ ਹੋ ਕੇ ਸੇਵਾ ਕਰਦੇ ਆ। ਬਿਲਕੁਲ,
बड़ी निष्ठा नाल करते हैं, श्रद्धा नाल करते, सत्कार नाल करते। मैं क्यों ये कह रही हाँ कि जदों असी MLA बनते हैं सानूं बहुत सहूलत मिलती हैं, सरकारी भी मिलती हैं जी, तनखाह भी मिलती हैं, फिर ये भी पता होंदा पेंशन भी मिलनी है। लेकिन जिहड़ा श्रोमणी गुरद्वारा प्रबंधक कमेटी का मैंबर है इहने सारी जिंदगी ना उत्थों कोई तनखाह लैनी हुंदी, बिल्कुल ना उत्थों कोई पत्ता लैना हुंदा, ना उत्थों कोई इहनां नूं लालच हुंदा। ਇਹ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਸੇਵਕ ਬਣ ਕੇ ਜਾਂਦੇ ਆ, ਬੜਾ ਵੱਡਾ ਮਾਣ ਹੈ ਜੀ। ਬਿਲਕੁਲ, ਜੇ ਇੰਨੀ ਕੁਰਬਾਨੀ ਕਰ ਸਕਦੇ ਹੈ, ਇਹ ਇੰਨਾ ਸਬਰ ਸੰਤੋਖ ਦੇ ਨਾਲ ਉੱਥੇ ਆਪਣੀ ਸ਼ਰਧਾ ਪੂਰੀ ਕਰ ਸਕਦੇ ਹੈ ਜੀ, ਸੇਵਾ 'ਚ ਹਿੱਸਾ ਪਾ ਸਕਦੇ ਹੈ, ਅਤੇ ਇਹ ਕਿਸੇ ਲਾਲਚ ਵਿੱਚ ਵੀ ਨਹੀਂ ਆਉਂਦੇ। ਇਹਨਾਂ ਨੂੰ ਜਿੰਨਾ ਮਰਜ਼ੀ ਕੋਈ ਲਾਲਚ ਦੇਵੇ, ਇਹ ਜ਼ਮੀਰ ਦੀ ਆਵਾਜ਼ ਉੱਤੇ ਵੋਟ ਪਾਉਣਗੇ, ਮੈਨੂੰ ਇਹ ਆਸ ਹੈ, ਪੂਰੀ ਆਸ ਹੈ ਮੇਰੇ ਮੈਂਬਰਾਂ ਦੇ ਉੱਤੇ, ਮੇਰੇ ਮੈਂਬਰਾਂ ਨਹੀਂ, ਮੇਰੀ ਸੰਸਥਾ ਦੇ ਮੈਂਬਰਾਂ ਜੀ। मैं इस करके मेरे कह रही हूँ कि असं सारे इकट्ठे हैं।